गुड मॉर्निंग, सत श्री अकाल, होप तुसी सारे बहुत वधिया होवोंगे। ते अज आपां वीडियो पानी आ, ते इस वीडियो दे बाद च जदों मिडल च मैं दसूंगी कि जिहड़ी आपां कल वीडियो पाई सी मम्मी दे सरप्राइज़ दी, तुहानूं सारयां नूं किद्दां दा लगा। मैनूं उम्मीद आ पसंद ही आया होगा, तुसी सारे खुशी होवोंगे मम्मी नूं देख के। ते 10 बज चुके आ, उठे नूं आपां हुण हो गया घंटा सवा घंटा मम्मी नाल बैठ के गल्लां करदी सी। मैं चाचू पीती सी, मम्मी ने अपना शेक पीता, चाह पीते, देखो किड्डा सारा समान इतने पाया, हरजी भी पी के चला गया। तो अज मम्मी ने सवेरे सवेरे जो है मोर्चा मार लिया, अज गली च पाई आया, बहुत सस्ता लसन दे रहा है, 50 रुपये का 1.5 किलो, 100 रुपये का 1 किलो। मम्मी ने 50 रुपये का 1.5 किलो लसन ले लिया। गुड मॉर्निंग, ये आज इतनी ज़्यादा खुश है ना, इन्होंने एक ऑर्डर मंगाया था, वो आना है इनका। वैसे ही बोलो जैसे अभी थोड़ी देर पहले बोले थे। मम्मी क्या मंगाया है? खुशी का टिकाना नहीं मेरा कुर्ता। उस तो बाद अज मम्मी ने डिमांड की है कि मैं राजमा चावल खाने। मम्मी सारे राजमा चावल की रेसिपी भी मांग रहे बना ली है। काफ़ी कमेंट भी आए थे कि प्लीज़ राजमा चावल की रेसिपी शेयर करो। तो अगर आप हमें एक बार राजमा चावल बनावेंगे तो थोड़े सारे लिए उसकी रेसिपी भी बनावेंगे। तो गाइस उठे जाके भी फॉलो कर लो सास बहू की रसोई। गुड मॉर्निंग जोनिया, लोनू उठ गया जी, ना नोनू पापा है अंदर, वो देख पापा। मम्मी कहती मेरा पार्सल आ गया, लिया दिखाओ क्या आया। खोलो। अरे अरे हैप्पी, अरे खुश, अरे नीनिया गा के उठ गया जी। चलो बाद में फिरता, खोलो। तो जाना चाहिए, आ जाएगा, बढ़िया। आ गई मम्मी, आ गई। कुर्ता तो सही आया, इतने अरनास पै गया जिद्दे, क्योंकि मम्मी आए ना खिलर की है सही। जसमीत तो चढ़ रहा है, गुस्सा नहीं होता ये ना, एवं होता है जो जिद्दे अड़ जाती है, अड़ जाती है न्याणा, कहें जिद्दे अड़ गया। कपड़े पा लेंदी, उस तों बाद लै लैंदे आ, रोटी नहीं खांदी इहदे चक्कर च, क्योंकि उहनूं चीज़ चूसनी ज्यादा आसान लगदी रोटी खाण नालों। मैं लै गया अरनाज़ नूं सलाम, ते इत्थे जसमीत कौर जी मेरे लई बना रही रोटी, किहदे नाल देणी? कैप्सूल खा लो, एक या दो कैप्सूल आराम आ जाएगा सच्ची। एक कैप्सूल खादा सैट अप, हाँ बहुत ज्यादा फर्क पै गया। हुण इह हले थोड़ा थोड़ा मूंह जिहा, लेकिन मैं खा रहा पैजूगा, दो तीन दिन प्रॉपर सही हो जाएंगे। जसमीत भी हल्की दिक्कत आई थी, लेकिन जसमीत ने भी एक स्टार्टिंग से खा ले, सही रह गया है ना। इतने तक गल पहुंची ही नहीं जितने तक मेरी पहुंच गई। तो हूँ मैं नून वाली परौंठी विद अचार खावांगा। घूमो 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 दूजे पास, पिछे ही दूजे पास, सिर वेखो जी, पेट वेखो। हाँ मम्मी ठंडा ठंडा कूल कूल हो रहा, मतलब पाउडर निकली सी? अच्छा नॉर्मल वाला। अरनाज ने सारी मम्मी के पेट भरती, वो बैठी उधर ढक्कन बंद कराया वाटर का। जसमीत कैसा कैसा कभी हुआ? ओहो आज तुम सारे रेसिपी मिलने वाली है, बड़ी खतरनाक है ना। आज बच्चा हाजिर हो। बैग अपना मैं चक लिया, तो हूँ चलिए आप काम से, तो बाकी इन्हें सब आके मिलेंगे काम तो। लगी बिजी, चुप करके निकल जी। चंगा जी, चंगा बाय, मिलता थोड़ी देर। अरनाज़ सानू रेसिपी नहीं बना दे रही, अरनाज़ सानू रेसिपी बना दे, रेसिपी इच पीला सिपर च।
खोल के दियो दादी नु। वो बोतल नहीं ले आज बहुत ज्यादा डिमांड हो रही थी, काफी कमेंट भी आए पीछे कि राजमा चावल दी प्लीज रेसिपी शेयर करो। ते आप आज राजमा चावल बना रहे हैं, बट बनाने दे रही है, देखो कितना जिद कर रही है, बहुत ज्यादा जिद्दी हो गई है, बहुत ज्यादा बहुत परेशान कर दी। नहान तो बाद इन्हें कपड़े पाने एडे औखे करते, इन्ना रोई हूं फालतू की जिद कर रही है, बहुत ज्यादा जिद्दी हो गई है। मम्मी अरनाज नूं अंदर लै गया सवान, बहुत ज्यादा रो रही सी यार, बहुत ज्यादा जिद्दी हो गई है, हुण इहनूं थोड़ा जिहा ठीक करना पैणा आ, जिद्दां कि इहदी सारी जिद्दां मन लैंदे आ ना, ते अगर दस जिद्दां करदी आ। भाजी सति श्री अकाल, अज मम्मी दा इन्ने टाइम बाद वेट हो रहा, मम्मी कह रही है टेंशन दा माहौल है, मम्मी कहंदी वधिया होएगा मेरा वेट है, भाजी वधिया मिठाई खा के भी नहीं बड़ा कोच ओ आ गए सीगे, सो फिर इस करके रेसिपी नहीं बन पाई, सो फिर हार के क्योंकि टाइम बहुत ज्यादा हो गया सीगा, 3 बज गया, फिर मैं इदा ही राजमा चावल नूं तड़का ला के रेसिपी नहीं बनाई, तड़का ला के आपां राजमा चावल बना ले, हुण आपां लगियां खान, कल परसों फिर बना लांगे राजमा चावल, तुसी सारे भी खाओ। किते जाना है ओ लड्डू? छत ते जाण नूं कह रही है मम्मी, ओ चलो छत ते चलिए फिर असीं। उस तो बाद आपां रोटी रोटी खाई, रोटी रोटी खा के नास हो गई, आपां भी थोड़ी देर लेट गए, ऐगे हो रहा है, और अज इन्ना ज्यादा परेशान कर रही ना मम्मी, कल कितनी शरीफ बनी हुई सी, अज देख आ मम्मी नु पता चल रहा है पिछों इन्हें की किया है, कल मम्मी कहती उन्हें तो कुछ नहीं किया, एकदम ठीक सी, वो रोटी भी खाधी उन्हें मेरे तो थोड़ी जी, अज देख लो इन जो इन्हों के मगरों कर दी सी ना अही अज कर रही है यार। आई नहीं, पानी नहीं आया, गंदिया मम्मी ने नवा जुगाड़ करके दिता इन्हें, पानी नहीं ना पान दें, तो मम्मी ने तो बोतल च मोरी करके देती है, एलोवेरा देखो मम्मी कितना सारा हो गया ना, एलोवेरा देखो कितना वधिया हो गया, कितना सारा, हुण इन्हें तोड़ के आप फेस से लावांगे अपने, ओ सारी फ्रॉक की गिल्ली कर ली तू, नहीं नहीं दादी दी वारी है, हुन दादी दी वारी है, हुन दादी दादी लियाओ, मैं वावा लियाओ, दियो मेनू दियो, लियाओ मेनू दियो, लियाओ मेनू दियो, देख दादी दी वारी, हेलो ओदे पापा आ गए, तेरे पापा ने यह करी ना आधा घंटा पीछे है, मतलब इस टाइम 7:15 हो रहा है, 6 बजे का फोन करके क्यों आया, मैं रस्ते च आ रहा, 7.25 घंटे च इन्हों का अपना शास्त्री मार्केट तो लम्मा पिंड चौक है यार, नहीं वो हरजी दे फोन आ गए थे, मैं प्रेम लिया सी वापस गया जा के तो पीट थी, फिर उठ गई करते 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 ए टाइम हो गया, आ जा आ है किधर दी आवाज कड़ी है, देखो आ देखो तो गत्ता तू भेजी थी कितना आई है, गिल्ली नहीं हुई है, की करके पानी पा के आई उत्ते पौधे ने परसों मैं जब आप आए हो कल, तब मैंने आपको दिखाया ना मेरा कितना बुरा हाल है, मेरे को महीना पहला इसने आपके मारती क्यों है, उन्हें बंद हो गया ना, मैं कहा जा जाना, दादी दी लाडली है, रज के दादी दी लाडली ओए, थैंक यू पापा तो खाने लगे चिज्जी, खाने
ਇਹਦੀ ਮੰਮੀ ਮੈਨੂੰ ਚਾਕਲੇਟ ਦੇ ਕੇ ਗਈ ਹੈ ਇਹਦੀ ਮੰਮੀ ਮੈਨੂੰ ਚਾਕਲੇਟ ਦੇ ਕੇ ਗਈ ਉਹ ਮੇਰੇ ਹੱਥੋਂ ਲੈ ਗਈ ਵੈਸੇ ਮਨਾ ਕਰ ਰਹੀ ਸੀ ਹਾਂ ਦੇਖ ਰਹੇ ਪਾਪਾ ਕੋ ਵੀ ਦੇ ਦੇ ਸ਼ੇਅਰ ਕਰ ਲੋ ਬੇਟਾ ਹਾਂ ਲੈ ਆ ਦੋ ਉਹ ਦੇਖੋ ਪਾਪਾ ਕੇ ਸਾਥ ਸ਼ੇਅਰ ਕਰਕੇ ਖਾਓ ਦੇ ਦੇ ਮੈਂ ਨਹੀਂ ਖਾਣੀ ਦਾਦੀ ਕੋਲ ਪਹੁੰਚ ਗਈ ਬੇਟਾ ਪਾਪਾ ਨਾਲ ਸ਼ੇਅਰ ਕਰਨ ਨੂੰ ਬੋਲਿਆ ਦਾਦੀ ਨਾਲ ਨਹੀਂ ਬੋਲਿਆ ਭੱਜ ਗਈ ਹਲੋ ਭੱਜ ਗਈ ਮੰਮੀ ਇਹਨੂੰ ਕਹਿੰਦੇ ਅੱਜ ਕੱਲ ਦੇ ਨਿਆਣੇ ਹਾਂਜੀ ਫਿਰ ਰਾਤ ਦੇ ਵੱਜ ਗਏ ਆ ਪੌਣੇ 9 ਪੌਣੇ 9 ਵਜੇ ਮੰਮੀ ਲਗਾਉਣ ਲੱਗੀ ਹੈ ਲਿਪਸਟਿਕ ਲਿਪਸਟਿਕ ਕਿਉਂ ਲਗਾਉਣ ਲੱਗਿਆ ਮੰਮੀ ਕਿਉਂਕਿ ਅਸੀਂ ਬਣਾਣੀ ਹੈ ਰੈਸਪੀ ਅੱਜ ਨਾ ਸੀ ਹੈ ਕੀ ਕਹਿ ਰਹੇ ਲਿਪਸਟਿਕ ਨਹੀਂ ਲੱਭ ਰਹੀ ਸੀ ਹਾਏ ਹਾਏ ਮੰਮੀ ਤੇ ਐਕਚੁਅਲੀ ਅੱਜ ਕੀ ਹੋਇਆ ਅੱਜ ਨਾ ਸਾਨੂੰ ਸਮਝ ਨਹੀਂ ਆਇਆ ਕੀ ਬਣਾਈਏ ਦੁਪਹਿਰੀ ਰਾਜਮਾ ਰਾਈਸ ਬਣਾਏ ਸੀ ਉਹਦੀ ਰੈਸਪੀ ਤਾਂ ਰਹੀ ਗਈ ਤੁਹਾਨੂੰ ਪਤਾ ਹੀ ਆ ਹੈਨਾ ਤੇ ਉਸ ਤੋਂ ਬਾਅਦ ਅਸੀਂ ਡਿਨਰ ਲਈ ਕੁਝ ਨਹੀਂ ਬਣਾਇਆ ਪਹਿਲੇ ਅਸੀਂ ਸੋਚਿਆ ਪਾਓ ਭਾਜੀ ਬਣਾਈਏ ਫਿਰ ਅਸੀਂ ਡ੍ਰੌਪ ਕਰਤਾ ਆਪਸ਼ਨ ਕਿਉਂਕਿ 2-4 ਸਬਜ਼ੀਆਂ ਲੈਣੀਆਂ ਪੈਣੀਆਂ ਸੀ ਤਾਂ ਕਰਕੇ ਅਸੀਂ ਹੁਣ ਕੱਲ੍ਹ ਪਰਸੋਂ ਬਣਾਵਾਂਗੇ ਅਤੇ ਅੱਜ ਆਪਾਂ ਬਣਾਉਣ ਲੱਗਿਆ ਅੱਜ ਆਪਾਂ ਡਿਨਰ 'ਚ ਬ੍ਰੈਡ ਪਕੌੜੇ ਖਾਣੇ ਆ ਮਤਲਬ ਮੰਮੀ ਆਪਣਾ ਸ਼ੇਕ ਪੀ ਚੁੱਕੀ ਆ ਮੰਮੀ ਨੇ ਨਹੀਂ ਖਾਣੇ ਅਸੀਂ ਖਾਣੇ ਆ ਪਲੱਸ ਅੱਜ ਇੱਕ ਆਪਾਂ ਡਿਫਰੈਂਟ ਚੀਜ਼ ਬਣਾਉਣ ਜਾ ਰਹੇ ਹਾਂ ਮੁਗਲਈ ਪਰਾਠਾ ਹੁਣ ਇਹ ਦੋਨਾਂ ਦੀਆਂ ਰੈਸਪੀਸ ਤੁਹਾਨੂੰ ਦੂਜੇ ਚੈਨਲ ਤੇ ਮਿਲੂਗੀਆਂ ਹੁਣ ਸਾਡਾ ਆਪਾਂ ਫਟਾਫਟ ਸਟਾਰਟ ਕਰਦੇ ਆ ਆਲੂ ਆਪਾਂ ਬੋਇਲ ਕਰ ਲਏ ਸੋ ਫਟਾਫਟ ਆਪਾਂ ਬਣਾਉਂਦੇ ਆ ਬ੍ਰੈਡ ਪਕੌੜੇ ਤੇ ਮੁਗਲਈ ਪਰਾਠਾ ਉਹ ਨਹੀਂ ਮੈਨੂੰ ਪਤਾ ਕਿੱਦਾਂ ਬਣਦਾ ਬ੍ਰੈਡ ਪਕੌੜਾ ਤਾਂ ਪਤਾ ਪਰ ਫਿਰ ਵੀ ਬਣਾਏਗੀ ਮੰਮੀ ਮੁਗਲਈ ਪਰਾਠਾ ਨਹੀਂ ਪਤਾ ਉਹ ਅੱਜ ਮੈਂ ਦੇਖਾਂਗੀ ਕਿੱਦਾਂ ਬਣਦਾ ਹੈ ਚਲੋ ਕਰੇ ਸਟਾਰਟ ਯੈਸ ਚਲੋ ਮਾਈ ਲਾਰਡ ਇਹ ਕੀ ਕਰਤਾ ਤੁਸੀਂ ਅਸੀਂ ਦੋਨੋਂ ਬਣਾ ਰਹੇ ਸੀ ਇੱਥੇ ਰੈਸਪੀ ਥੋੜ੍ਹਾ ਜਿਹਾ ਹੀ ਬੇਸਨ ਸੀਗਾ ਡੱਬੇ 'ਚ ਬੇਸਨ ਦਾ ਡੱਬਾ ਪਿਆ ਸੀ ਇੱਥੇ ਇਹ ਮੈਡਮ ਜੀ ਨੇ ਖੋਲ੍ਹ ਲਿਆ ਸੁੱਟਤਾ ਸਾਰਾ ਬੇਸਨ ਵਿੱਚ ਨਾ ਲਿਆਉਂਦੇ ਆ ਦੇਖੋ ਅੱਜ ਇਹਨੇ ਬਹੁਤ ਸਾਰੇ ਨੁਕਸਾਨ ਕੀਤਾ ਇੱਕ ਇਹਨੇ ਬੇਸਨ ਦਾ ਨੁਕਸਾਨ ਕੀਤਾ ਅੱਜ ਮੋਰਨਿੰਗ ਦੇਖੋ ਜਦੋਂ ਮੈਂ ਰਾਜਮਾ ਬਣਾ ਕੇ ਹੱਟੀ ਅਤੇ ਮੈਂ ਧੋਣ ਲਈ ਇੱਥੇ ਰੱਖਿਆ ਸੀ ਮੈਂ ਕਿਹਾ ਹੁਣ ਇਹ ਧੋਵਾਂਗੀ ਅਤੇ ਦੇਖੋ ਇਹਨੇ ਕੀ ਕੀਤਾ ਆਹ ਦੇਖੋ ਚੋਪਰ ਦਾ ਹਾਲ ਚੋਪਰ ਵੀ ਤੋੜਤਾ ਇਹਨੇ ਮੰਮੀ ਕਹਿ ਰਹੀ ਆ ਜਾ ਚਲੋ ਆਪਾਂ ਰੈਸਪੀ ਕੰਪਲੀਟ ਕਰ ਲਈਏ ਪਹਿਲੇ ਲਓ ਜੀ ਦੋਸਤੋ ਅਰਨਾਜ਼ ਦੇ ਨੁਕਸਾਨ ਕਰਨ ਤੋਂ ਬਾਅਦ ਇਹ ਵਾਲਾ ਅਤੇ ਇੱਕ ਇਹ ਵਾਲਾ ਸਾਡਾ ਮੁਗਲਈ ਪਰਾਂਠਾ ਬਣ ਗਿਆ ਅੱਜ ਆਪਾਂ ਦੇਖੋ ਅੱਜ ਆਪਾਂ ਬਣਾਏ ਬ੍ਰੈਡ ਪਕੌੜੇ ਨਾਲ ਆਪਾਂ ਬਣਾਇਆ ਇਹ ਮੁਗਲਈ ਪਰਾਂਠਾ ਤੁਸੀਂ ਵੀ ਕਹੋਗੇ ਨਾ ਮੁਗਲਈ ਪਰਾਂਠਾ ਕਿੱਦਾਂ ਬਣਦਾ ਆ ਸੋ ਟੇਸਟ ਪਾਪਾ ਕਰਕੇ ਬਤਾਏਂਗੇ ਪਾਪਾ ਜੀ ਮੁਗਲਈ ਪਰਾਂਠਾ ਬਤਾਈਏ ਕਿਵੇਂ ਬਣਨਾ ਹੈ ਮੁਗਲਈ ਪਰਾਂਠਾ ਬਣਾਇਆ ਤੁਹਾਨੂੰ ਦੇਖੋ ਕੀ ਖਾ ਰਹੀ ਆ ਬੇਸਨ ਘੇਰਾ ਹੀ ਸਾਰਾ ਜਿਹੜਾ ਡੱਬੇ 'ਚ ਸੀ गरम हाय हाय गरम ये क्या बना दिया पापा भी होश हो गए मेरे को लगता है ज्यादा ही स्वाद लग गया कुछ स्वाद है आए आए तुझे भी खाना है अच्छा देनी है पापा भी मैं क्या कर रही हूं पराठा टेस्ट करने लग गया मैं थोड़े ना भी करन देंगी और है कैसा बना बेसन का टेस्ट आलू का टेस्ट पराठे की क्रिस्पीनेस मुझे बहुत बड़ा स्वाद बना भाई आलू का पराठे का एक अलग डिफरेंट वर्जन है साडे पराठे लिस्ट च मैं पराठा भी जुड़ गया होया मैं भी बनाया करंगी हुन जी फिर एक ना कमेंट बहुत ज्यादा आ रहे हैं कि अपन नोटिस कर रहे हैं कि रिपीट कर दो ਗਾਇਸ ਐਡੀਟਿੰਗ ਮੈਂ ਕਰਦੀ ਆ ਜਿੱਥੇ ਮੈਨੂੰ ਲੱਗਦਾ ਨਾ ਗੱਲਾਂ ਰਿਪੀਟ ਹੋ ਰਹੀਆਂ ਮੈਂ ਉਹ ਕਲਿੱਪ ਰੱਖਦੀ ਨਹੀਂ ਮੈਂ ਕਲਿੱਪ ਹਟਾ ਦੇਣੀ ਆ ਕੱਲ ਵਾਲੇ ਵਲੌਗ 'ਚ ਇਹ ਚੀਜ਼ ਰਿਪੀਟ ਹੋਈ ਸੀ ਕਿ ਮੰਮੀ ਨੇ ਸਰਪ੍ਰਾਈਜ਼ ਦਿੱਤਾ ਮੰਮੀ ਨੇ ਸਰਪ੍ਰਾਈਜ਼ ਦਿੱਤਾ ਉਹ ਅਸੀਂ ਖੁਸ਼ੀ 'ਚ ਬੋਲੀ ਸਾਡੇ ਜਿਆਦਾ ਸਾਡੇ ਸਬਸਕ੍ਰਾਈਬਰਸ ਨੂੰ ਬਹੁਤ ਖੁਸ਼ੀ ਹੋਈ ਹਨਾ ਉਹਨਾਂ ਪਤਾ ਨਹੀਂ ਕਿੰਨਿਆਂ ਨੇ ਇੱਕੋ ਚੀਜ਼ ਨੂੰ ਦੋ ਵਾਰ ਲਿਖਿਆ ਕਿ ਵਲੌਗ ਦੀ ਜਾਨ ਆ ਗਈ ਹੈ ਸਭ ਏ ਟੂ ਜ਼ੈਡ ਤੇ ਬਾਕੀ ਦੂਜੀ ਗੱਲ ਕਿ ਕਈ ਕਹਿ ਰਹੇ ਕਿ 15 14 15 13 15 16 ਇਦਾਂ ਲੈ ਜਾਓ ਵਾਇਰਲ ਹੁੰਦੀ ਆ ਇਦਾਂ ਦਾ ਕੁਝ ਨਹੀਂ ਆ ਕਿ 13 ਮਿੰਟ ਦੀ ਵੀਡੀਓ ਜ਼ਿਆਦਾ ਵਾਇਰਲ ਜੇ ਆਪਾਂ ਛੋਟੀ ਕਰ ਦਿੰਦੇ ਆ ਤੇ ਸਾਨੂੰ ਕਮੈਂਟਾਂ ਤੇ ਵਲੌਗ ਥੋੜਾ ਵੱਡਾ ਕਰੋ
ਜੇ ਆਪਾਂ ਛੋਟਾ ਕਰ ਦਿੰਦੇ ਆ ਤੇ ਜੇ ਅਗਰ ਵੱਡਾ ਕਰ ਦਿੰਦੇ ਆ ਤੇ ਤਾਂ ਦੇ ਤੇ ਆਪਾਂ ਇਹੀ ਸੋਚਿਆ ਕਿ 17 18 19 20 ਮਿੰਟ ਹੱਦ ਮਾਰ ਕੇ ਆਈ ਹੈ ਪਹਿਲੇ ਅਸੀਂ ਅਗਰ ਤੁਸੀਂ ਨੋਟਿਸ ਕਰੋਗੇ ਤਾਂ 24 ਮਿੰਟ 25 ਮਿੰਟ 26 ਮਿੰਟ ਵੀ ਵਲੌਗ ਚਲਾ ਜਾਂਦਾ ਸੀ ਪਰ ਹੁਣ ਅਸੀਂ 20 ਤੋਂ ਨਹੀਂ ਟੱਪਦੇ ਹੱਦ ਮਾਰ ਕੇ ਕੁਝ ਜ਼ਿਆਦਾ ਹੁੰਦਾ ਤਾਂ 21 ਪਰ ਹੁਣ ਆਪਾਂ ਕੋਸ਼ਿਸ਼ ਕਰਾਂਗੇ 17 18 ਤੱਕ ਰੱਖੀਏ ਤੇ ਇਦਾਂ ਦਾ ਕੁਝ ਨਹੀਂ ਹੈ ਕਿ ਤੁਸੀਂ 13 14 ਮਿੰਟ ਦੀ ਵੀਡੀਓ ਬਣਾਓਗੇ ਤਾਂ ਜ਼ਿਆਦਾ ਵਾਇਰਲ ਹੁੰਦੀ ਆ ਅਗਰ ਇਦਾਂ ਦੀ ਗੱਲ ਹੈ ਤੇ ਕਈ ਐਸੇ ਵੱਡੇ ਵੱਡੇ ਯੂਟਿਊਬਰਸ ਵੀ ਆ ਜੋ ਅੱਜ ਵੀ 17 18 19 ਮਿੰਟ ਦੀ ਵੀਡੀਓ ਬਣਾਉਂਦੇ ਆ ਤੇ ਦੂਜੀ ਗੱਲ ਕਿ ਤੁਸੀਂ ਕਹਿ ਰਹੇ ਨਾ ਵਾਇਰਲ ਵਾਇਰਲ ਨਾ ਅੱਜ ਕੱਲ ਇੱਕ ਚੀਜ਼ ਇੱਕ ਕਿਸਮਤ ਤੇ ਜਸਮੀ ਬੜੀ ਦੂਰ ਦੀ ਗੱਲ ਇੱਕ ਚੀਜ਼ ਹੁੰਦੀ ਹੈ ਕਿ ਤੁਸੀਂ ਆਪਣੇ ਵਲੌਗ 'ਚ ਦਿਖਾ ਕੇ ਰਹੇ ਹੋ ਅਗਰ ਤੁਸੀਂ ਆਪਣੇ ਵਲੌਗ 'ਚ ਨਾ ਸਿੱਧੀ ਗੱਲ ਕਰਾਂ ਅੱਜ ਦੇ ਟਾਈਮ ਦੇ ਵਿੱਚ ਅਗਰ ਤੁਸੀਂ ਉਲਟਾ ਪੁਲਟਾ ਦਿਖਾਉਂਦੇ ਹੋ ਤਾਂ ਤੁਸੀਂ ਵਾਇਰਲ ਐਵੇਂ ਹੋ ਅਗਰ ਤੁਸੀਂ ਸਾਫ਼ ਸੁਥਰਾ ਨੋਰਮਲ ਆਪਣੀ ਲਾਈਫ ਇੱਕ ਲੋਕਾਂ ਨੂੰ ਕੁਛ ਨਾ ਕੁਛ ਸਿਖਾਉਣ ਵਾਲੀ ਚੀਜ਼ ਕਰ ਰਹੇ ਹੋ ਨਾ ਉਹ ਚੀਜ਼ ਕਦੀ ਵਾਇਰਲ ਨਹੀਂ ਹੁੰਦੀ ਅਗਰ ਤੁਸੀਂ ਚਾਹੁੰਦੇ ਅਸੀਂ ਵਾਇਰਲ ਹੋਣਾ ਅਸੀਂ ਪੁੱਠਾ ਸਿੱਧਾ ਦਿਖਾ ਸਕਦੇ ਹਾਂ ਪਰ ਨਹੀਂ ਅਸੀਂ ਨਹੀਂ ਦਿਖਾਉਣਾ ਚਾਹੁੰਦੇ ਕਿਉਂਕਿ ਸਾਡੀ ਜ਼ਿੰਮੇਵਾਰੀ ਹੈ ਕਿ ਕਈਆਂ ਦੇ ਜਿਹੜੇ ਛੋਟੇ ਬੱਚੇ ਸਾਨੂੰ ਵਾਚ ਕਰਦੇ ਆ ਹਨਾ ਉਹ ਸਭ ਸਾਡੀ ਜ਼ਿੰਮੇਵਾਰੀ ਹੈ ਕਿ ਆਪਾਂ ਉਹਨਾਂ ਸਭ ਨੂੰ ਅੱਛੀ ਕੁਛ ਆਪਣੇ ਆਪ ਨੂੰ ਸਿਖਾਈਏ ਦੂਜੀ ਗੱਲ ਕਿ ਉਹਨਾਂ ਨੂੰ ਕੁਛ ਅੱਛਾ ਸਿਖਾਵਾਂਗੇ ਕੁਛ ਤੁਹਾਡੇ ਸਰ ਤੋਂ ਕੁਛ ਅੱਛੀਆਂ ਚੀਜ਼ਾਂ ਆਪਾਂ ਸਿੱਖਦੇ ਹਾਂ ਨਾਲੇ ਤੀਜੀ ਗੱਲ ਆ ਗਈ ਕਿ ਸਾਡੀ ਫੈਮਿਲੀ ਦੇ ਵਿੱਚ ਏਕਤਾ ਹਨਾ ਹਸੀ ਮਜ਼ਾਕ ਸਾਰਿਆਂ ਦਾ ਇਕੁਅਲ ਆ ਸਾਡੀ ਨਾਸ ਆ ਗਈ ਹੈਲੋ ਅਗਰ ਫੇਮਸ ਹੋਣਾ ਹੋਵੇ ਨਾ ਗਾਇਸ ਕੁਝ ਵੀ ਅਸੀਂ ਇਦਾਂ ਗਲਤ ਕੁਝ ਵੀ ਦਿਖਾ ਕੇ ਫੇਮਸ ਹੋ ਸਕਦੇ ਆ ਵਾਇਰਲ ਹੋ ਸਕਦਾ ਅਸੀਂ ਨਹੀਂ ਚਾਹੁੰਦੇ ਸਟੈਪ ਬਾਈ ਸਟੈਪ ਬੰਦਾ ਚੜਦਾ ਬਹੁਤ ਵਧੀਆ ਗੱਲ ਆ ਸਟੈਪ ਬਾਈ ਸਟੈਪ ਚੱਲ ਰਿਹਾ ਹੌਲੀ ਹੌਲੀ ਤਾਂ ਲੰਬਾ ਜਾਵਾਂਗੇ ਇੱਕਦਮ ਇਦਾਂ ਚੜ ਗਏ ਤਾਂ ਬੰਦਾ ਇੱਕ ਜਿਹੜਾ ਬੰਦਾ ਤੁਸੀਂ ਹਿਸਟਰੀ 'ਚ ਦੇਖ ਲਿਓ ਮੈਂ ਨਾਮ ਨਹੀਂ ਲਵਾਂਗੀ ਕਿੰਨੇ ਵੀ ਵਲੌਗਰਸ ਆ ਜਿਹੜੇ ਇੱਦਾਂ ਚੜੇ ਆ ਨਾ ਉਹ ਇੱਦਾਂ ਹੀ ਉਤਰੇ ਆ ਥੱਲੇ ਇਸ ਕਰਕੇ ਅਸੀਂ ਸਟੈਪ ਬਾਈ ਸਟੈਪ ਹੌਲੀ ਹੌਲੀ ਚੜ ਰਹੇ ਹਾਂ ਉਹਦੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਤੁਸੀਂ ਸਾਰੇ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਦੋ ਚਾਰ ਲੋਕ ਹੈਗੇ ਆ ਮੈਂ ਚਾਹਵਾਂ ਤਾਂ ਨਾਮ ਵੀ ਲੈ ਸਕਦੀ ਹਾਂ ਬਟ ਮੈਂ ਨਹੀਂ ਲੈਣਾ ਚਾਹੁੰਦੀ ਜਿਹੜੇ ਕਮੈਂਟ ਕਰਦੇ ਆ ਤੁਹਾਨੂੰ ਵਲੌਗਿੰਗ ਨਹੀਂ ਆਉਂਦੀ ਤੁਹਾਨੂੰ ਐ ਨਹੀਂ ਆਉਂਦਾ ਤੁਹਾਨੂੰ ਉਹ ਨਹੀਂ ਆਉਂਦਾ ਹੈ ਨਾ ਸੋ ਕੋਈ ਗੱਲ ਅਸੀਂ ਸਿੰਪਲ ਸੁਪਰ ਹੀ ਵਲੌਗਿੰਗ ਕਰਨਾ ਚਾਹੁੰਦੇ ਹਾਂ ਭਾਵੇਂ ਥੋੜ੍ਹੀ ਲੇਟ ਵਾਇਰਲ ਹੋ ਜਾਵਾਂਗੇ ਸਾਨੂੰ ਕੋਈ ਦਿੱਕਤ ਨਹੀਂ ਆ ਵਾਇਰਲ ਹੋਣਾ ਵੀ ਕੋਈ ਵੱਡੀ ਕੋਈ ਚੀਜ਼ ਨਹੀਂ ਹੈਗੀ ਹਨਾ ਸਾਡੂ ਬਸ ਇੰਨਾ ਕਿ ਜਿੰਨੇ ਲੋਕ ਸਾਨੂੰ ਵੇਖ ਰਹੇ ਆ ਨਾ ਉਹ ਸਾਨੂੰ ਪਿਆਰ ਕਰਦੇ ਆ ਹਨਾ ਪਰ ਇੱਕ ਗੱਲ ਕਹਿਣਾ ਚਾਹਾਂਗੇ ਜੋ ਸਾਲ ਪਹਿਲੇ ਸੀ ਨਾ ਆਪਾਂ ਜਦੋਂ ਆਪਾਂ ਸਟਾਰਟ ਕੀਤਾ ਸੀ ਕਿੰਨੀ ਸਟਰਗਲ ਕੀਤੀ ਆ ਸਾਲ 'ਚ ਔਰ ਹੁਣ 'ਚ ਬਹੁਤ ਜ਼ਿਆਦਾ ਫਰਕ ਹੈ ਜ਼ਮੀਨ ਆਸਮਾਨ ਦਾ ਫਰਕ ਹੈ ਉਦੋਂ ਅਸੀਂ ਬਿਲਕੁਲ ਹੀ ਇੱਥੇ ਸੀ ਹੁਣ ਘੱਟੋ ਘੱਟ ਥੋੜ੍ਹੇ ਇੱਥੇ ਆ ਕੁਛ ਲੋਕ ਜਾਣਦੇ ਅਗਰ ਕਿਤੇ ਆਪਾਂ ਜਾਂਦੇ ਹਾਂ ਨਾ ਤੇ ਕੋਈ ਸਾਨੂੰ ਕਹਿ ਦਿੰਦਾ ਆਪਾਂ ਤੁਹਾਡੇ ਵਲੌਗਸ ਦੇਖਦੇ ਹਾਂ ਤੇ ਪਤਾ ਅੰਦਰ ਉਹਦੀ ਇੰਨੀ ਖੁਸ਼ੀ ਹੁੰਦੀ ਹੈ ਨਾ ਕਿ ਹਾਂ ਯਾਰ ਸਾਨੂੰ ਵੀ ਕੋਈ ਪਹਿਚਾਣਦਾ ਹੈ ਨਾ ਨਾਲੇ ਦੂਜੀ ਗੱਲ ਕਿ ਤੁਸੀਂ ਸਾਰੇ ਜਣੇ ਆਪਣੇ ਟਾਈਮ ਵਿੱਚੋਂ ਇੰਨਾ ਔਖਾ ਨਿਕਲਦਾ ਪੂਰੇ ਦਿਨ ਦੇ ਸ਼ਡਿਊਲ ਵਿੱਚ ਨਾ ਕਿ ਇੱਕ 15-20 ਮਿੰਟ ਲੈਣਾ ਕਿਸੇ ਜ਼ਿੰਦਗੀ ਜੇਕਰ ਤੁਸੀਂ ਸਾਰੇ ਕਹੋਗੇ ਨਾ ਕਿ ਮੈਂ ਕਿਸੇ ਦੀ ਅਗਰ ਜ਼ਿੰਦਗੀ 'ਚੋਂ 20 ਮਿੰਟ ਲੈਣੇ ਬਹੁਤ ਔਖੇ ਨੇ ਤੁਸੀਂ ਸਾਰੇ ਜਣੇ ਆਪਣਾ ਟਾਈਮ ਸਾਨੂੰ ਦਿੰਦੇ ਹੋ ਉਹਦੇ ਲਈ ਥੈਂਕ ਯੂ ਸੋ ਮਚ ਯਾਰ ਤੁਹਾਡੀ ਸਾਰਿਆਂ ਦੀ ਸਪੋਰਟ ਕਰਕੇ ਆਪਾਂ ਇੱਥੇ ਤੱਕ ਪਹੁੰਚੇ ਹਾਂ ਤੁਹਾਨੂੰ ਸਾਨੂੰ ਪਹਿਲੇ ਦੱਸ ਦਈਏ ਵਲੌਗਿੰਗ ਵਿੱਚ ਆਉਂਦਾ ਐਂਟਰਟੇਨਮੈਂਟ ਤੇ ਦੂਜਾ ਦੱਸਣਾ ਕਿ ਕੁਝ ਤੁਹਾਨੂੰ ਕੀ ਸਿਖਾ ਸਕਦੇ ਸਾਡੀ ਫੈਮਿਲੀ ਤੋਂ ਤੁਹਾਨੂੰ ਸਾਰਿਆਂ ਨੂੰ ਇੱਕੋ ਚੀਜ਼ ਸਿੱਖਣ ਨੂੰ ਮਿਲ ਰਹੀ ਹੋਊਗੀ ਯੂਨਿਟੀ ਕਿ ਤੁਸੀਂ ਅੱਜ ਕੱਲ੍ਹ ਆਪਾਂ ਕੀ ਸਿੱਖਦੇ ਹਾਂ ਜ਼ਿਆਦਾਤਰ ਮੈਂ 101% ਸ਼ੋਰ ਹਾਂ 98% ਹੈ ਨਾ ਇੰਡੀਆ ਦੇ ਵਿੱਚ ਸੱਸ ਨੂੰਹਾਂ ਦੀ ਲੜਾਈਆਂ ਘਰ ਦੇ ਵਿੱਚ ਇਹ ਹੋ ਗਿਆ ਜੀ ਘਰ ਦੇ ਵਿੱਚ ਉਹ ਹੋ ਗਿਆ ਜੀ ਅੱਜ ਇੰਨੇ ਕਰਾਰਤਾ ਆਪਾਂ ਇਹ ਚੀਜ਼ ਨੂੰ ਤੁਹਾਨੂੰ ਸਾਰਿਆਂ ਜਾਣਿਆਂ ਨੂੰ ਇਸੇ ਚੀਜ਼ ਤੋਂ ਦਿੰਦੇ ਹਾਂ ਕਿ ਹਾਂ ਅਗਰ ਇੱਕ ਦੀ ਕਿਸੇ ਗਲਤੀ ਤਾਂ ਦੂਜਾ ਹੱਸ ਕੇ ਖੇਡ ਦੇਵੇ ਨਾ ਤੇ ਉਹ ਖਤਮ ਹੋ ਜਾਂਦੀ ਹੈ ਗੱਲ ਸਾਰੀ ਦੀ ਸਾਰੀ ਦੂਜੀ ਗੱਲ ਕਿ ਸਾਡੀ ਫੈਮਿਲੀ ਨੂੰ ਵੇਖ ਕੇ ਕਈਆਂ ਦੀ ਫੈਮਿਲੀ ਨੂੰ ਐਂ ਹੋ ਜਾਂਦਾ ਕਿ ਹਾਂ ਯਾਰ ਕਿਸੇ ਹਰ ਕਿਸੇ ਦੀ ਲਾਈਫ ਆਪਣੀ ਆਪਣੀ ਉਹਨੂੰ ਕਿੱਦਾਂ ਇੱਕ ਦੂਜੇ ਨੂੰ ਇੰਜੋਏ ਕਰਾਉਣਾ ਹੈ ਨਾ ਸਾਡੇ ਉੱਤੇ ਆ ਤੇ ਇਹ ਚੀਜ਼ ਆਪਾਂ ਜ਼ਰੂਰ ਆਪਣੀ ਫੈਮਿਲੀ ਦੇ ਥਰੂ ਤੁਹਾਨੂੰ ਸਾਰੇ ਜਣਿਆਂ ਨੂੰ ਸਿਖਾ ਪਾ ਰਹੇ ਹਾਂ ਸਹੀ ਗੱਲ ਬਾਕੀ ਆਪਾਂ ਇੱਥੇ ਵਲੌਗ ਦਾ ਐਂਡ ਕਰਦੇ ਹਾਂ ਬਾਕੀ ਜਿਹੜੇ ਪਿਆਰ ਕਰਦੇ ਉਹਨਾਂ ਨੇ ਤਾਂ ਕਰਨਾ ਹੀ ਆ ਜਿਹੜੇ ਸਾਡੀ ਫੈਮਿਲੀ ਉਹਨਾਂ ਨੇ ਤਾਂ ਸਾਨੂੰ ਦੇਖਣਾ ਹੀ ਆ ਔਰ ਉਹਨਾਂ ਲਈ ਅਸੀਂ ਸਿੰਪਲ ਸੋਬਰ ਪਿਆਰੇ ਜਿਹੇ ਵਲੌਗ ਬਣਾਉਂਦੇ ਹਾਂ ਸਾਨੂੰ ਕੁਝ ਵਲਗੈਰਿਟੀਆਂ ਕੁਝ ਵੀ ਗਲਤ ਪਾ ਕੇ ਅਜੇ ਫੇਮ ਲੈਣ ਦਾ ਕੋਈ ਸ਼ੌਂਕ ਨਹੀਂ ਹੈ ਹੌਲੀ ਹੌਲੀ ਵਾਹਿਗੁਰੂ ਆਪੇ ਫੇਮ ਦਿਲਾਊਗਾ ਅਸੀਂ ਆਪਣਾ ਕੰਮ ਕਰੀ ਜਾ ਰਹੇ ਹਾਂ ਤੇ ਦੂਜੀ ਗੱਲ ਇੱਕ ਹੋਰ ਇਹ ਵਾਲੀ ਗੱਲ ਮੈਂ ਬੋਲਦਾ ਫਿਰ ਤੁਸੀਂ ਕਹੋਗੇ ਰਿਪੀਟ ਕਰ ਰਿਹਾ ਕਿ ਆਪਾਂ ਆਪਣੇ ਵਲੌਗਸ ਦੇ ਵਿੱਚ ਕੁਝ ਐਂਟਰਟੇਨ ਕੁਝ ਵਧੀਆ ਚੀਜ਼ਾਂ ਵੀ ਲਿਆ ਰਹੇ ਹਾਂ ਤੁਹਾਡੇ ਲਈ ਪਿਛਲੇ ਇੱਕ ਟੂਰ ਲਿਆ ਸੀ ਆਨਵੇ ਟਾਈਮ 'ਚ ਫਿਰ ਇੱਕ ਟੂਰ ਲੈ ਕੇ ਆ ਰਿਹਾ ਬੜਾ ਸੋਹਣਾ ਟੂਰ ਲੈ ਕੇ ਆ ਰਿਹਾ ਫੁੱਲ ਐਡਵੈਂਚਰ ਨਾਲ ਭਰਿਆ ਟੂਰ ਲੈ ਕੇ ਆ ਰਿਹਾ ਸਹੀ ਗੱਲ ਪੁਆਇੰਟ ਤੇ ਇਸੇ ਕਰਕੇ ਚੈਨਲ ਨੂੰ ਕਰ ਲਿਓ ਜੂ ਸਬਸਕ੍ਰਾਈਬ ਵੀਡੀਓ ਨੂੰ ਕਰ ਲਿਓ ਦੱਬ ਕੇ ਸ਼ੇਅਰ ਤੇ ਜਿੰਨੇ ਵੀ ਤੁਹਾਡੇ ਨੌਨ 'ਚ ਨੇ ਸਭ ਨੂੰ ਦੱਸੋ ਤੇ ਸਾਡੀ ਅਰਨਾਸ ਕੌਰ ਆ ਗਈ ਵੀਡੀਓ ਦੀ ਟਾਟਾ ਕਰ ਰਹੀ ਆ ਉੱਪਰ ਦੇਖੋ ਕਿੰਨਾ ਕਰਕੇ ਅਰਨਾਸ ਨਿਪਲ ਕੱਢੋ ਪਹਿਲੇ ਬਾਹਰ ਬਾਏ ਕਰੋ ਚਲੋ ਸਭ ਨੂੰ ਬਾਏ ਕਰੋ ਐਦਾਂ ਨਹੀਂ ਐ ਬਾਹਰ ਕੱਢੋ ਚੈਨਲ ਸਬਸਕ੍ਰਾਈਬ ਕਰੋ ਆ ਚੈਨਲ ਸਬਸਕ੍ਰਾਈਬ ਕਰੋ ਅੱਛੀ ਐਦਾਂ ਹੀ ਛੋਨੇ ਛੋਨੇ ਸਿੰਪਲ ਸਿੰਪਲ ਵਲੌਗ ਲੈ ਕੇ ਆਵਾਂਗੇ ਬੋਲੋ ਕਰੋ ਆ ਇੱਕ ਮਿੰਟ ਰੁਕ ਜਾ ਪਹਿਲੇ ਟਾਟਾ ਕਰ ਦੇ ਸਭ ਨੂੰ ਟਾਟਾ